ਤੁਹਾਨੂੰ ਅੱਜ ਪਤਾ ਕਿ ਮੁੱਖ ਮੰਤਰੀ ਕਿੱਥੇ ਹੈ? ਕਿਸੇ ਨੂੰ ਪਤਾ ਮੁੱਖ ਮੰਤਰੀ ਕਿੱਥੇ ਹੈ? ਪਤਾ ਹੀ ਨਹੀਂ ਨਾ, ਇੱਥੇ ਕੋਈ ਮੁੱਖ ਮੰਤਰੀ ਹੈ ਨਾ ਮੰਤਰੀ ਹੈ। ਆ ਸਾਰੇ ਕਿੱਥੇ ਮੈਨੂੰ ਲੱਗਦਾ ਇੱਕ ਚੀਜ਼ ਕੀਤੀ ਹੈ ਸਾਰੇ ਆਮ ਆਦਮੀ ਪਾਰਟੀ ਨੇ, ਵਿਆਹ ਕਰਾ ਲਏ। ਹਰ ਰੋਜ਼ ਦੂਜੇ ਦਿਨ ਹੁੰਦੇ ਆ ਕੋਈ ਸ਼ਿਮਲੇ ਕਰਾਈ ਜਾਂਦਾ ਵਿਆਹ, ਡੈਸਟੀਨੇਸ਼ਨ ਵੈਡਿੰਗ। ਆਪਣੇ ਆਪ ਦਿਖਾਉਂਦੇ ਆ ਕਿ ਸਾਡੀ ਆਮਦਨ 1.5 ਲੱਖ ਹੈ ਸਾਲ ਦੀ। ਜਿਹੜੇ ਇਸ ਇਲੈਕਸ਼ਨ ਚ ਸਭ ਤੋਂ ਜ਼ਿਆਦਾ ਜਿਹਦੀ ਚਰਚਾ ਹੋਏਗੀ, ਕਿਹੜੀ ਕਿਹੜੇ ਤਿੰਨ ਮੁੱਦਿਆਂ ਤੇ ਚਰਚਾ ਹੋਏਗੀ ਇਸ ਇਲੈਕਸ਼ਨ ਚ? ਇੱਥੇ ਤਿੰਨ ਹੀ, ਮੈਨੂੰ ਲੱਗਦਾ 2-3 ਹਜ਼ਾਰ ਮੁੱਦੇ ਤੇ ਕਹਿਣੇ ਪੈਣੇ। ਤਿੰਨ ਕਿਹੜੇ ਹੋਣਗੇ? ਤਿੰਨ ਤਾਂ ਕੀ 2000 ਹੋਣੇ? ਪਹਿਲੇ ਤਾਂ ਤੁਹਾਡਾ ਹੀ ਮੁੱਦਾ, ਮੈਨੂੰ ਲੱਗਦਾ ਤੁਸੀਂ ਜੇ ਤੁਸੀਂ ਇਹਨਾਂ ਦੇ ਖਿਲਾਫ਼ ਛਾਪੇ ਤੁਸੀਂ ਅੰਦਰ ਨਾ ਹੋਏ, ਤੁਹਾਨੂੰ ਮੁਲਾਕਾਤ ਕਰਨ ਜਾਣਾ ਪੈਣਾ। ਹਾਂਜੀ, ਪੁਲਿਸ ਨੂੰ ਹਾਲੇ ਤੱਕ ਇਹ ਨਹੀਂ ਪਤਾ ਕਿ ਅਮਿਤਪਾਲ ਕਿੱਥੇ ਹੈ। ਸੋ ਵਾਟ ਇਜ਼ ਯੋਰ ਰਿਐਕਸ਼ਨ ਟੂ ਦਿਸ? ਤੁਹਾਨੂੰ ਅੱਜ ਪਤਾ ਕਿ ਮੁੱਖ ਮੰਤਰੀ ਕਿੱਥੇ ਹੈ? ਕਿਸੇ ਨੂੰ ਪਤਾ ਮੁੱਖ ਮੰਤਰੀ ਕਿੱਥੇ ਹੈ? ਪਤਾ ਹੀ ਨਹੀਂ ਨਾ, ਇੱਥੇ ਕੋਈ ਮੁੱਖ ਮੰਤਰੀ ਹੈ ਨਾ ਮੰਤਰੀ ਹੈ। ਆ ਸਾਰੇ ਕਿੱਥੇ, ਮੈਨੂੰ ਲੱਗਦਾ ਇੱਕ ਚੀਜ਼ ਕੀਤੀ ਹੈ ਸਾਰੇ ਆਮ ਆਦਮੀ ਪਾਰਟੀ ਨੇ, ਵਿਆਹ ਕਰਾ ਲਏ। ਹਰ ਰੋਜ਼ ਦੂਜੇ ਦਿਨ ਹੁੰਦੇ ਆ ਕੋਈ ਸ਼ਿਮਲੇ ਕਰਾਈ ਜਾਂਦਾ ਵਿਆਹ, ਡੈਸਟੀਨੇਸ਼ਨ ਵੈਡਿੰਗ। ਆਪਣੇ ਆਪ ਦਿਖਾਉਂਦੇ ਆ ਕਿ ਸਾਡੀ ਆਮਦਨ 1.5 ਲੱਖ ਹੈ ਸਾਲ ਦੀ, ਤੇ ਡੈਸਟੀਨੇਸ਼ਨ ਵੈਡਿੰਗ ਹੋ ਰਹੀ ਹੈ ਸ਼ਿਮਲੇ ਚਹਿਲ। ਆ ਕੋਈ ਮੈਨੂੰ ਦੁੱਖ ਲੱਗਦਾ ਜਦੋਂ ਮੈਂ ਦੇਖਦਾ ਕਿ ਸਾਡੇ ਤੁਹਾਡੇ ਸਾਹਮਣੇ ਪੰਜਾਬ ਕਿਵੇਂ ਥੱਲੇ ਜਾ ਰਿਹਾ। ਆਏ ਦੱਸਾਂ ਕੀ ਹੈ, ਕਿਉਂਕਿ ਇਹਨਾਂ ਦੇ ਕੋਈ ਕੰਟਰੋਲ ਕਮਾਂਡ ਸਿਸਟਮ ਹੀ ਨਹੀਂ। ਕਿਹਨੂੰ ਪੁੱਛਣਾ, ਕਿਹਨੂੰ ਕਰਨਾ? ਦੇਰ ਹੈਜ਼ ਟੂ ਬੀ ਸੰਬੜੀ ਹੂ ਇਜ਼ ਹੈਡਿੰਗ ਦ ਸਟੇਟ, ਹੂ ਕੈਨ ਗਿਵ। ਜੇ ਪੁਲਿਸ ਵਾਲੇ ਜਾਂ ਕਿਸੇ ਨੂੰ ਗਾਈਡੈਂਸ ਵਾਸਤੇ ਕਿਸੇ ਮਹਿਕਮੇ ਕਿਸੇ ਸੈਕਟਰੀ ਨੂੰ ਪਤਾ ਕਿ ਅਸੀਂ ਗਾਈਡੈਂਸ ਲੈਣੀ ਕੀ ਹੈ? ਆਪੋ ਆਪ ਧਾਪੀ ਹੋ ਰਹੀ ਹੈ, ਆਪਣੇ ਆਪ ਜੋ ਸੋਚਦਾ ਹੈ ਆਪਣੇ ਆਪ ਕਰੀ ਜਾਂਦਾ, ਕੋਈ ਇੱਥੇ ਕੋਈ ਰਿਸਪੋਂਸੀਬਲ ਨਹੀਂ ਹੈ। ਹਲੇ ਉਹ ਐਪੀਸੋਡ ਖਤਮ ਨਹੀਂ ਹੋਇਆ, ਹਲੇ ਐਪੀਸੋਡ ਚੱਲ ਰਿਹਾ, ਜਦੋਂ ਖਤਮ ਹੋ ਗਿਆ ਉਦੋਂ ਦੱਸਾਂ। ਥੈਂਕ ਯੂ। ਤੁਹਾਨੂੰ ਅੱਜ ਪਤਾ ਕਿ ਮੁੱਖ ਮੰਤਰੀ ਕਿੱਥੇ? ਕਿਸੇ ਨੂੰ ਪਤਾ ਮੁੱਖ ਮੰਤਰੀ ਕਿੱਥੇ ਹੈ? ਪਤਾ ਹੀ ਨਹੀਂ ਨਾ, ਇੱਥੇ ਕੋਈ ਮੁੱਖ ਮੰਤਰੀ ਹੈ ਨਾ ਮੰਤਰੀ ਹੈ। ਆ ਸਾਰੇ ਕਿੱਥੇ, ਮੈਨੂੰ ਲੱਗਦਾ ਇੱਕ ਚੀਜ਼ ਕੀਤੀ ਹੈ ਸਾਰੇ ਆਮ ਆਦਮੀ ਪਾਰਟੀ ਨੇ, ਵਿਆਹ ਕਰਾ ਲਏ। ਹਰ ਰੋਜ਼ ਦੂਜੇ ਦਿਨ ਹੁੰਦੇ ਆ ਕੋਈ ਸ਼ਿਮਲੇ ਕਰਾਈ ਜਾਂਦਾ ਵਿਆਹ, ਡੈਸਟੀਨੇਸ਼ਨ ਵੈਡਿੰਗ। ਆਪਣੇ ਆਪ ਦਿਖਾਉਂਦੇ ਆ ਕਿ ਸਾਡੀ ਆਮਦਨ 1.5 ਲੱਖ ਹੈ ਸਾਲ ਦੀ। ਜਿਹੜੇ ਇਸ ਇਲੈਕਸ਼ਨ ਚ ਸਭ ਤੋਂ ਜ਼ਿਆਦਾ ਜਿਹਦੀ ਚਰਚਾ ਹੋਏਗੀ, ਕਿਹੜੀ ਕਿਹੜੇ ਤਿੰਨ ਮੁੱਦਿਆਂ ਤੇ ਚਰਚਾ ਹੋਏਗੀ ਇਸ ਇਲੈਕਸ਼ਨ ਚ? ਇੱਥੇ ਤਿੰਨ ਹੀ, ਮੈਨੂੰ ਲੱਗਦਾ 2-3 ਹਜ਼ਾਰ ਮੁੱਦੇ ਤੇ ਕਹਿਣੇ ਪੈਣੇ। ਤਿੰਨ ਕਿਹੜੇ ਹੋਣਗੇ? ਤਿੰਨ ਤਾਂ ਕੀ 2000 ਹੋਣੇ? ਪਹਿਲੇ ਤਾਂ ਤੁਹਾਡਾ ਹੀ ਮੁੱਦਾ, ਮੈਨੂੰ ਲੱਗਦਾ ਤੁਸੀਂ ਜੇ ਤੁਸੀਂ ਇਹਨਾਂ ਦੇ ਖਿਲਾਫ਼ ਛਾਪੇ ਤੁਸੀਂ ਅੰਦਰ ਨਾ ਹੋਏ, ਤੁਹਾਨੂੰ ਮੁਲਾਕਾਤ ਕਰਨ ਜਾਣਾ ਪੈਣਾ। ਹਾਂਜੀ, ਪੁਲਿਸ ਨੂੰ ਹਾਲੇ ਤੱਕ ਇਹ ਨਹੀਂ ਪਤਾ ਕਿ ਅਮਿਤਪਾਲ ਕਿੱਥੇ ਹੈ। ਸੋ ਵਾਟ ਇਜ਼ ਯੋਰ ਰਿਐਕਸ਼ਨ ਟੂ ਦਿਸ? ਤੁਹਾਨੂੰ ਅੱਜ ਪਤਾ ਕਿ ਮੁੱਖ ਮੰਤਰੀ ਕਿੱਥੇ ਹੈ? ਕਿਸੇ ਨੂੰ ਪਤਾ ਮੁੱਖ ਮੰਤਰੀ ਕਿੱਥੇ ਹੈ? ਪਤਾ ਹੀ ਨਹੀਂ ਨਾ, ਇੱਥੇ ਕੋਈ ਮੁੱਖ ਮੰਤਰੀ ਹੈ ਨਾ ਮੰਤਰੀ ਹੈ। ਆ ਸਾਰੇ ਕਿੱਥੇ, ਮੈਨੂੰ ਲੱਗਦਾ ਇੱਕ ਚੀਜ਼ ਕੀਤੀ ਹੈ ਸਾਰੇ ਆਮ ਆਦਮੀ ਪਾਰਟੀ ਨੇ, ਵਿਆਹ ਕਰਾ ਲਏ। ਹਰ ਰੋਜ਼ ਦੂਜੇ ਦਿਨ ਹੁੰਦੇ ਆ ਕੋਈ ਸ਼ਿਮਲੇ ਕਰਾਈ ਜਾਂਦਾ ਵਿਆਹ, ਡੈਸਟੀਨੇਸ਼ਨ ਵੈਡਿੰਗ। ਆਪਣੇ ਆਪ ਦਿਖਾਉਂਦੇ ਆ ਕਿ ਸਾਡੀ ਆਮਦਨ 1.5 ਲੱਖ ਹੈ ਸਾਲ ਦੀ, ਤੇ ਡੈਸਟੀਨੇਸ਼ਨ ਵੈਡਿੰਗ ਹੋ ਰਹੀ ਹੈ ਸ਼ਿਮਲੇ ਚਹਿਲ। ਆ ਕੋਈ ਮੈਨੂੰ ਦੁੱਖ ਲੱਗਦਾ ਜਦੋਂ ਮੈਂ ਦੇਖਦਾ ਕਿ ਸਾਡੇ ਤੁਹਾਡੇ ਸਾਹਮਣੇ ਪੰਜਾਬ ਕਿਵੇਂ ਥੱਲੇ ਜਾ ਰਿਹਾ। ਆਏ ਦੱਸਾਂ ਕੀ ਹੈ, ਕਿਉਂਕਿ ਇਹਨਾਂ ਦੇ ਕੋਈ ਕੰਟਰੋਲ ਕਮਾਂਡ ਸਿਸਟਮ ਹੀ ਨਹੀਂ। ਕਿਹਨੂੰ ਪੁੱਛਣਾ, ਕਿਹਨੂੰ ਕਰਨਾ? ਦੇਰ ਹੈਜ਼ ਟੂ ਬੀ ਸੰਬੜੀ ਹੂ ਇਜ਼ ਹੈਡਿੰਗ ਦ ਸਟੇਟ, ਹੂ ਕੈਨ ਗਿਵ। ਜੇ ਪੁਲਿਸ ਵਾਲੇ ਜਾਂ ਕਿਸੇ ਨੂੰ ਗਾਈਡੈਂਸ ਵਾਸਤੇ ਕਿਸੇ ਮਹਿਕਮੇ ਕਿਸੇ ਸੈਕਟਰੀ ਨੂੰ ਪਤਾ ਕਿ ਅਸੀਂ ਗਾਈਡੈਂਸ ਲੈਣੀ ਕੀ ਹੈ? ਆਪੋ ਆਪ ਧਾਪੀ ਹੋ ਰਹੀ ਹੈ, ਆਪਣੇ ਆਪ ਜੋ ਸੋਚਦਾ ਹੈ ਆਪਣੇ ਆਪ ਕਰੀ ਜਾਂਦਾ, ਕੋਈ ਇੱਥੇ ਕੋਈ ਰਿਸਪੋਂਸੀਬਲ ਨਹੀਂ ਹੈ। ਹਲੇ ਉਹ ਐਪੀਸੋਡ ਖਤਮ ਨਹੀਂ ਹੋਇਆ, ਹਲੇ ਐਪੀਸੋਡ ਚੱਲ ਰਿਹਾ, ਜਦੋਂ ਖਤਮ ਹੋ ਗਿਆ ਉਦੋਂ ਦੱਸਾਂ। ਥੈਂਕ ਯੂ।